ਅੱਜ ਕੋਰਟ ਕੰਪਲੈਕਸ ਪਠਾਨਕੋਟ ਵਿਖੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਜੱਜ ਹਰਮਿੰਦਰ ਸਿੰਘ ਮਦਾਨ ਵੱਲੋਂ ਕੋਰਟ ਕੰਪਲੈਕਸ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਕੋਰਟ ਕੰਪਲੈਕਸ ਪਹੁੰਚਣ ਤੇ ਸੈਸ਼ਨ ਜੱਜ ਤੇਜਵਿੰਦਰ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ। ਦੌਰੇ ਦੇ ਦੌਰਾਨ ਹਰਮਿੰਦਰ ਸਿੰਘ ਵੱਲੋਂ ਕੋਰਟ ਕੰਪਲੈਕਸ ਵਿਖੇ ਬੂਟੇ ਲਗਾਏ ਗਏ ਅਤੇ ਲੋਕਾਂ ਦੀ ਸਹੂਲਤ ਲਈ ਡਿਸਪੈਂਸਰੀ ਦੀ ਸ਼ੁਰੂਆਤ ਕੀਤੀ ਗਈ। ਇਸ ਤੋਂ ਇਲਾਵਾ ਖੂਨਦਾਨ ਕੈਂਪ ਵੀ ਲਗਾਇਆ ਗਿਆ, ਜਿਸ ਤੋਂ ਬਾਅਦ ਉਹਨਾਂ ਨੇ ਸਬ ਜੇਲ੍ਹ ਜਾ ਕੇ ਕੈਦੀਆਂ ਨਾਲ ਮੁਲਾਕਾਤ ਕੀਤੀ ਅਤੇ ਕੈਦੀਆਂ ਹਵਾਲਾਤੀਆਂ ਨਾਲ ਬੈਠਕ ਕਰਕੇ ਉਹਨਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਬਾਰੇ ਵੀ ਜਾਣਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਜੱਜ ਹਰਮਿੰਦਰ ਸਿੰਘ ਨੇ ਆਖਿਆ, ਉਹ ਵੀ ਸਮੱਸਿਆਵਾਂ ਸਾਡੇ ਅੱਗੇ ਰੱਖੀਆਂ ਜਾਂਦੀਆਂ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿੰਨਾ ਵੀ ਹੋ ਸਕੇ ਉਹਨਾਂ ਦਾ ਹੱਲ ਲਿਆ ਜਾ ਸਕੇ ਔਰ ਜਿਹੜਾ ਤਾਂ ਕਿ ਕੋਰਟ ਦੇ ਵਿੱਚ ਬੜਾ ਅੱਛਾ ਵਾਤਾਵਰਨ ਹੋਵੇ, ਜਿਹਦੇ ਵਿੱਚ ਜਿਹੜੇ ਜੱਜ ਸਾਹਿਬਾਨ ਅਤੇ ਵਕੀਲ ਸਾਹਿਬਾਨ ਹੈ ਉਹ ਜਿਹੜਾ ਪ੍ਰੋਪਰ ਤਰੀਕੇ ਨਾਲ ਕੰਮ ਕਰਕੇ ਲੋਕਾਂ ਨੂੰ ਇਨਸਾਫ ਦੇ ਸਕਣ ਔਰ ਜਿਹੜਾ ਲੋਕਾਂ ਨੂੰ ਜਲਦੀ ਔਰ ਬਹੁਤ ਘੱਟ ਪੈਸੇ ਖਰਚੇ 'ਤੇ ਜਿਹੜਾ ਇਨਸਾਫ ਮਿਲ ਸਕੇ ਉਹ ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ। ਇਹ ਜਿਹੜਾ ਉਪਰਾਲਾ ਬਹੁਤ ਅੱਛਾ, ਕਿਉਂਕਿ ਜਿਹੜੀ ਆਪਣਾ ਖੂਨ ਦਾ ਦਾਨ ਹੈ ਉਹ ਉਸ ਤੋਂ ਵਧੀਆ ਦਾਨ ਕੋਈ ਨਹੀਂ ਹੋ ਸਕਦਾ। ਪੈਸੇ ਦਾ ਦਾਨ ਤਾਂ ਸਾਰੇ ਕਰ ਲੈਂਦੇ ਨੇ, ਲੇਕਿਨ ਆਪਣੇ ਸਰੀਰ ਦੇ ਵਿੱਚੋਂ ਖੂਨ ਦੇਣਾ ਇਹ ਇੱਕ ਬਹੁਤ ਜਿਹੜੀ ਵੱਡੀ ਗੱਲ ਹੈ। ਇਸ ਖੂਨਦਾਨ ਦੇ ਨਾਲ ਤੁਸੀਂ ਕਈ ਜਿਹੜੇ ਵਿਕਟਮਸ ਨੇ ਐਕਸੀਡੈਂਟ ਦੇ ਵਿਕਟਮ ਜਾਂ ਜਿਹੜੀਆਂ ਕਈ ਬਿਮਾਰੀਆਂ ਹੁੰਦੀਆਂ ਜਿਨ੍ਹਾਂ 'ਚ ਰੈਗੂਲਰ ਬਲੱਡ ਟ੍ਰਾਂਸਫਿਊਜ਼ਨ ਦੀ ਲੋੜ ਪੈਂਦੀ ਹੈ ਉਹਨਾਂ ਦੀ ਜਾਨ ਬਚਾਈ ਜਾ ਸਕਦੀ ਹੈ। ਅਤੇ ਬਹੁਤ ਇੱਕ ਸਮਾਜਿਕ ਕੰਮ ਦੇ ਵਿੱਚ ਅਸੀਂ ਸਹਾਇਤਾ ਕਰਦੇ ਹਾਂ। ਬਾਰ ਐਸੋਸੀਏਸ਼ਨ ਪਠਾਨਕੋਟ ਨੇ ਬੜਾ ਅੱਛਾ ਉਪਰਾਲਾ ਕੀਤਾ, ਮੈਂ ਉਹਨਾਂ ਨੂੰ ਇਸ ਕਦਮ ਤੇ ਵਧਾਈ ਦਿੰਦਾ। ਕਿ ਅਦਾਲਤੀ ਕੰਮਾਂ ਦੇ ਚੱਲਦੇ ਸਮੇਂ ਸਮੇਂ ਤੇ ਅਜਿਹੇ ਦੌਰੇ ਕੀਤੇ ਜਾਂਦੇ ਨੇ ਅਤੇ ਜੋ ਵੀ ਪਰੇਸ਼ਾਨੀਆਂ ਹੁੰਦੀਆਂ ਹਨ ਉਹਨਾਂ ਨੂੰ ਹੱਲ ਕੀਤਾ ਜਾਂਦਾ ਹੈ ਤਾਂ ਜੋ ਲੋਕਾਂ ਨੂੰ ਘੱਟ ਖਰਚ ਅਤੇ ਘੱਟ ਸਮੇਂ ਵਿੱਚ ਇਨਸਾਫ਼ ਮਿਲ ਸਕੇ।